महाराज सत्य पातशाह कहंदे ने जा करता सेठी कौ साजे आपे जाने सोई। कहने जिस वेले करता पुरख वाहेगुरु सृष्टि नूं साजदा ना उस वेले नूं तो आप ही जानदा, होर कोई नहीं जान सकदा, क्योंकि साडी लिमिट है गिणती दी। संख तक जाके गिणती मुक जांदी है। जदों साडी निक्कियां निक्कियां गल्लां ने, निक्कियां निक्कियां गिणतियां ने, परमात्मा दी गिणती तां आपां जाण ही सकदे कि उहदी गिणती कदों है। इस करके वाहिगुरु ही जाणे सृष्टि बणी कदों है। फिर सिद्धां ने बचन कीता, कहिंदे ब्रह्मा है, इहने सृष्टि की उत्पत्ति दे वेले सृष्टि जिहड़ा बणाई इह तां जाणदे होणगे वी पहला बंदा इस वाले बनाया आसान है जां रुत है जां थित है। महाराज सच्चे पातशाह कहण लगे इह वी रहण दो, ये ब्रह्मा ने नहीं बनाए थे तवार रुत्तां, यह तो जदों बंदियां दी उत्पत्ति हुई, जदों बंदा पैदा होया, जदों बंदे वड्डे होए, बंदे नूं ठंड लगी उदों बंदे ने कहा भई सर्दी आ गई, बई जदों बंदे नूं गर्मी लगी उदों बंदा कहना गर्मी आ गई। ये अक्खर बंदियां ने बनाए ने, ब्रह्मा नूं ना ठंड ना गर्मी, उन्हें की कहना सी। जद दुनिया के उत्ते बिल्कुल पत्ते सुक गए, पतझड़ बन गई, जदों फुल ही फुल खिड़ गए उदों बसंत रुत्त बन गई। इस करके ब्रह्मा जी भी की कहण के कि रुत्त सी, केड़ा थित सी, केड़ी वार सी। केव कर आखां केव साल आही, कहिंदे किस प्रकार आखणा करे ब्रह्मा के फलाने वेले उह परमेश्वर सृष्टि की उत्पत्ति करता है, ते किवें सलाउणा करे विष्णु के फलाने वेले उह पालदा है। क्यों वरनी किव जाणा, तो किस प्रकार वर्णन करे शिव के फलाने वेले उह सृष्टि का नाश करता है, किवें वर्णन करां दसो, किवें आखां किवें सलाहां किवें वर्णन करां, किवें जाण सकदा हां, कोई भी नहीं जाण सकदा। पंजवें पातशाह नूं भी प्रश्न कीता संगतां ने, महाराज कहिंदे महिमा ना जाणै वेद, ब्रह्मे नहीं जान है भेद, अवतार न जान है अंत, परमेश्वर पार ब्रह्म बेअंत। महाराज कहंदे कोई नहीं जान सकता। कहंदे महाराज फिर जानदा कौन, कहंदे अपनी गत आप जानै, सुन सुन अवर वखानै। उदों भी यही प्रश्न होए, महाराज शिवजी जानदा होना, पुराणा देवते तो पुराने है, देवियां है। महाराज कहने शंकर नहीं जानना है भेव, खोजत हारे देव, देवियां नहीं जानना है मर्म, सब उपर अलख पार ब्रह्म। इस करके परमात्मा ही जानता है, तो परमात्मा का भजन करना ही दस दो कृपा करके, भगती किवें फिर करिए। महाराज ने कोई राह ही नहीं दिता उन्होंने, राह उन्होंने को है भी नहीं। सतगुरु लई तो निके निके न्याणे हैं, पर समझदे सी सियाणे ओ। केव कर आखां केव साल आही, कहने किस प्रकार सलाउणे योग परमेश्वर दी इह गल आखीए कि किस तरह उत्पत्ति करदा, क्यों वरनी, किस प्रकार कथन करिए कि इस तरह पालना करदा, किव जाणा कि किस प्रकार जाणीए कि उह नाश करदा, मन बाणी शरीर करके किस प्रकार जानना करिए कि उत्पत्ति पालना लयता किवें करदा, ये नहीं किसी नूं पता। सतगुरु जानदे ने, महाराज तुसीं तां जानदे हो परमेश्वर हो, आपां वी पुछीए पर सानूं पता तुसीं निरंकार हो, सानूं तां दस दिओ। महाराज कहिंदे जे हां जाणा, भावें मैं जाणदा पर आखां नाहीं। कहिंदे क्यों नहीं महाराज तुसीं दस दे, कहिंदे कहना कथन ना जाई। कहिंदे इक चीज हुंदी है अक्खरां च बयान कीती जांदी, इक नहीं कीती जांदी। अखरां दे विच जिहड़ी चीज नहीं आ सकती उहनू आपां कथन करके नहीं दस सकदे। कबीर चरण कमल की मौज को कौ कैसे अनुमान, कैबे को शोभा नहीं देखा ही प्रवान। जे आपां कई चीजां दी कहीए वी मैं फलानी चीज दी कर देवांगा व्याख्या, कहो कबीर गूंगा गुड़ खाया पूछे ते क्या कही है। इस करके किसी चीज की व्याख्या हुंदी है, किसी चीज की व्याख्या नहीं हुंदी। कई भावनावां हुंदियां ने, जिहड़ी चेहरे की व्याख्या है ये बोल के नहीं हुंदी। चेहरे उत्ते जो हाव भाव आउंदे ने, अखां दे विच जो चीज आउंदी है,
ਇਹ ਸਾਰੀ ਚੀਜ਼ ਅਨੁਭਵ ਦੁਆਰਾ ਹੀ ਦੇਖੀ ਜਾ ਸਕਦੀ। ਇਹ ਅਨੁਭਵੀ ਚੀਜ਼ਾਂ ਅਨੁਭਵ ਹੀ ਕੀਤੀਆਂ ਜਾ ਸਕਦੀਆਂ ਨੇ। ਬੱਚੇ ਨੂੰ ਭੁੱਖ ਲੱਗੀ, ਮਾਂ ਨੂੰ ਅਨੁਭਵ ਹੋ ਜਾਂਦਾ। ਬੱਚੇ ਨੂੰ ਸੱਟ ਵੱਜੇ ਹਜ਼ਾਰਾਂ ਮੀਲ 'ਤੇ, ਮਾਂ ਨੂੰ ਅਨੁਭਵ ਹੋ ਜਾਂਦਾ। ਇੱਕਦਮ ਉੱਠ ਕੇ ਬੈਠੀ ਹੋ ਗਈ, ਕੁਛ ਹੋ ਗਿਆ, ਫੋਨ ਕਰੋ। ਇਸ ਤਰ੍ਹਾਂ ਜਿਹੜੀ ਅਨੁਭਵ ਚੀਜ਼ਾਂ ਉਹ ਅਨੁਭਵ ਦੁਆਰਾ ਹੀ ਦੇਖੀਆਂ ਜਾ ਸਕਦੀਆਂ ਨੇ। ਹੁਣ ਕਈ ਲੋਕ ਕਹਿੰਦੇ ਅਨੁਭਵੀ ਚੀਜ਼ਾਂ ਨੂੰ ਬੋਲ ਕੇ ਦੱਸੋ। ਬੋਲ ਕੌਣ ਸਕਦਾ? ਜਿੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿਵ ਕਰ ਆਖਾਂ ਕਿਵ ਸਾਲਾ ਹੀ, ਮਹਾਰਾਜ ਤਾਂ ਆਪ ਕਹਿੰਦੇ ਇਹ ਤਾਂ ਕਥੇ ਹੀ ਨਹੀਂ ਜਾ ਸਕਦਾ। ਨਾਨਕ ਕਥਨਾ ਕਰਡਾ ਸਾਰ। ਅੱਜ ਦੇ ਯੁੱਗ ਵਿੱਚ ਬਹੁਤ ਸਾਰੇ ਲੋਕ ਆਪਾਂ ਨੂੰ ਕਹਿੰਦੇ ਨੇ ਕਿ ਫਲਾਨੀ ਗੱਲ ਦੱਸੋ, ਆਹ ਗੱਲ ਕਿੱਦਾਂ ਹੋ ਸਕਦੀ, ਬੋਲ ਕੇ ਆਪਾਂ ਦੱਸ ਨਹੀਂ ਸਕਦੇ, ਅਨੁਭਵ ਕੀਤੀ ਜਾ ਸਕਦੀ ਹੈ। ਅਨੁਭਵ ਕਰੋ ਮਨ ਦੇ ਅੰਦਰ, ਬਹੁਤੇ ਅੱਖਰ ਨਹੀਂ ਬੋਲੇ ਜਾ ਸਕਦੇ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਕਹਿਣ ਨੂੰ ਤਾਂ ਹਰੇਕ ਕੋਈ ਸਿਆਣਾ ਹੀ ਕਹਿੰਦਾ ਆਪਣੇ ਆਪ ਨੂੰ, ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ। ਮਹਾਰਾਜ ਫਰਮਾਉਂਦੇ ਨੇ ਕਿ ਸਿੱਧੋ ਉਂਝ ਤਾਂ ਸਭ ਕੋਈ ਵਿਖਿਆਨਾਂ ਦੁਆਰਾ ਕਥਨ ਕਰਦਾ, ਇਉਂ ਆਖਦਾ ਆਖਣ ਵਾਲਾ ਹੋ ਕੇ ਸਭ ਕੋਈ ਆਖਦਾ, ਇੱਕ ਤੋਂ ਇੱਕ ਜ਼ਿਆਦਾ ਸਿਆਣਾ ਬਣਦਾ। ਸੋ ਇਸ ਕਰਕੇ ਕਿ ਉਹ ਪਰਮਾਤਮਾ ਇਉਂ ਉਤਪਤੀ ਕਰਦਾ, ਇਉਂ ਪਾਲਣਾ ਕਰਦਾ, ਇਉਂ ਨਾਸ ਕਰਦਾ, ਕਿਹਨੂੰ ਕਹਿੰਦਾ? ਜਿਨ੍ਹਾਂ ਨੂੰ ਅੱਗਿਓਂ ਕੁਛ ਆਉਂਦਾ ਹੀ ਨਹੀਂ, ਉਹਨਾਂ ਨੂੰ ਬਿਠਾ ਲਓ, 100 ਬੰਦਿਆਂ ਨੂੰ, 200 ਨੂੰ, 500 ਨੂੰ, ਪਿੰਡਾਂ 'ਚੋਂ ਬੰਦੇ ਇਕੱਠੇ ਕਰ ਲਓ, 50 ਲੱਖ ਬੰਦਾ ਬਿਠਾ ਲਓ ਮੂਹਰੇ। ਆ ਨਕਲੀ ਗੁਰੂ ਐਵੇਂ ਕਰਦੇ ਨੇ, 50 ਲੱਖ ਬੰਦਾ ਪਿੰਡਾਂ 'ਚੋਂ ਫੜ ਲਿਆਉਣਾ ਜਿਹਨੂੰ ਪਤਾ ਹੀ ਨਹੀਂ ਹੁੰਦਾ। ਉਹ ਜੋ ਕਹੀ ਜਾਂਦੇ ਉਹ ਅੱਗਿਓਂ ਹਾਂ ਹਾਂ ਕਰੀ ਜਾਂਦੇ, ਵੀ ਬਾਬਿਆਂ ਨੂੰ ਬੜਾ ਪਤਾ ਬਈ। ਬਾਬਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿਸੇ ਗੱਲ ਦਾ, ਜੋ ਉਹਨੇ ਗਪੌੜ ਛੱਡੀ ਉਹ ਲੋਕਾਂ ਨੇ ਮੰਨ ਲਈ। ਮਹਾਰਾਜ ਕਹਿੰਦੇ ਇਉਂ ਆਪਣੇ ਆਪ ਨੂੰ ਇੱਕ ਤੋਂ ਇੱਕ ਸਿਆਣਾ, ਇੱਕ ਤੋਂ ਇੱਕ ਸਿਆਣਾ ਲੋਕ ਕਹਿੰਦੇ ਨੇ, ਪਰ ਐਂ ਥੋੜੀ ਗੱਲ ਹੁੰਦੀ। ਗੱਲ ਹੁੰਦੀ ਸਪਸ਼ਟ ਗੱਲ ਦੀ, ਗੱਲ ਹੁੰਦੀ ਅੰਦਰੋਂ ਅਨੁਭਵ ਦੀ। ਸਾਰੇ ਰੂਪ ਵਿੱਚ ਕੋਈ ਪਰਮਾਤਮਾ ਨੂੰ ਦੱਸ ਨਹੀਂ ਸਕਦਾ। ਇਸ ਕਰਕੇ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ, ਜਿਸ ਪਰਮਾਤਮਾ ਦਾ ਕੀਤਾ ਹੋਇਆ ਸਾਰਾ ਕੁਝ ਹੁੰਦਾ ਨਾ, ਉਹ ਸਾਹਿਬ ਮਾਲਕ ਸਭ ਤੋਂ ਵੱਡਾ ਹੈ। ਉਹਦੀ ਜਿਹੜੀ ਨਾਈ ਤੋਂ ਭਾਵ ਹੁੰਦੀ ਵਡਿਆਈ, ਮਹਿਮਾ ਵੀ ਵੱਡੀ ਹੈ। ਇਸ ਕਰਕੇ ਉਹ ਪਰਮਾਤਮਾ ਹੀ ਵੱਡਾ, ਹੋਰ ਕੋਈ ਵੱਡਾ ਨਹੀਂ। ਨਾਨਕ ਜੇ ਕੋ ਆਪੋ ਜਾਣੈ, ਕਨੌੜਿਆਂ ਦੀ ਵਰਤੋਂ ਵੀ ਹੈ ਬਾਣੀ ਚ, ਹੋੜੇ ਦੀ ਵੀ। ਹੋੜਾ ਆਪੋ ਹੁੰਦਾ ਪੋ ਤੇ ਪੋ, ਇਹ ਜਿਵੇਂ ਐੜੇ ਨੂੰ ਕੰਨਾ, ਪੱਪਾ ਮੁਕਤਾ, ਊੜੇ ਨੂੰ ਔਂਕੜ ਲਾ ਕੇ ਬੋਲੀਏ ਆਪੋ, ਇਸੇ ਤਰ੍ਹਾਂ ਕਨੌੜਾ ਲਾ ਦਈਏ ਤਾਂ ਵੀ ਇਹੀ ਅੱਖਰ ਬਣ ਜਾਂਦਾ ਆਪੋ। ਨਾਨਕ ਜੇ ਕੋ ਆਪੋ ਜਾਣੈ ਭਾਵ, ਕਹਿੰਦੇ ਇਹ ਆਮ ਬੋਲੀ ਵਿੱਚ ਕਈ ਇਲਾਕਿਆਂ 'ਚ ਆਉਂਦਾ, ਉਹ ਆਪੂ ਹੀ ਬਣਿਆ ਫਿਰਦਾ, ਆਪੂ ਆਪੂ ਜਾਣਦਾ, ਆਪੂ ਜਾਂ ਆਪੋ। ਨਾਨਕ ਜੇ ਕੋ ਆਪੋ ਜਾਣੈ ਅੱਗਾ ਗਿਆ ਨਾ ਸੋ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਕੋਈ ਇਉਂ ਆਖਦਾ ਤੇ ਉਹਦੇ ਸਮਗਰ ਗੁਣਾਂ ਨੂੰ, ਸਾਰੇ ਗੁਣਾਂ ਨੂੰ ਮੈਂ ਜਾਣਦਾ, ਉਹ ਪੁਰਸ਼ ਪ੍ਰਲੋਕ ਵਿੱਚ ਗਿਆ ਹੋਇਆ ਸੁਭਾਏਮਾਨ ਨਹੀਂ ਹੁੰਦਾ, ਉਹਨੂੰ ਉੱਥੇ ਚੰਗਾ ਨਹੀਂ ਮੰਨਦੇ। ਉਹਨੂੰ ਉੱਥੇ ਗਏ ਨੂੰ ਪੁੱਛਦੇ, ਕਿਉਂ ਬਈ ਦੁਨੀਆਂ 'ਚ ਬੜਾ ਫੌੜ ਫੜੱਕਾ ਮਾਰ ਰਿਹਾ ਸੀ, ਮੈਨੂੰ ਪਤਾ ਹੈ, ਆਹ ਮਹਾਰਾਜ ਦੇ ਮੂਹਰੇ ਖੜ ਕੇ ਤਾਂ ਬੋਲ ਤਰ, ਤੈਨੂੰ ਪਤਾ ਕਿਸੇ ਗੱਲ ਦਾ ਪਤਾ ਤੈਨੂੰ? ਮਹਾਰਾਜ ਕਹਿੰਦੇ ਤੂੰ ਆਪਣੀ ਝੂਠੀ ਸ਼ੋਹਰਤ ਬਣਾਉਣ ਲਈ ਉਹ ਗੱਲਾਂ ਕਰਿਆ ਆਇਆ ਜਿਹੜੀਆਂ ਅਸੀਂ ਬਾਣੀ 'ਚ ਕਿਹਾ ਸਾਨੂੰ ਪਤਾ ਨਹੀਂ, ਤੇ ਤੂੰ ਉੱਥੇ ਲੋਕਾਂ ਨੂੰ ਕਹੀ ਜਾਂਦਾ ਮੈਨੂੰ ਪਤਾ? ਅਸੀਂ ਤਾਂ ਲਿਖਤਾ ਨਾਨਕ ਕਥਨਾ ਕਰੜਾ ਸਾਰ, ਤੇ ਤੂੰ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਜ਼ਿਆਦਾ ਮੈਨੂੰ ਪਤਾ। ਸਵੇਦ ਕਰਕੇ ਉਹ ਲੋਕ ਜਿਹੜੇ ਐਸੇ ਗਪੌੜ ਸੰਖੀ, ਉਹਨਾਂ ਦੀ ਪ੍ਰਲੋਕ ਵਿੱਚ ਜਾ ਕੇ ਬਹੁਤ ਬੇਇੱਜ਼ਤੀ ਹੁੰਦੀ, ਸਜ਼ਾ ਮਿਲਦੀ ਉਹਨਾਂ ਨੂੰ। ਇਸ ਕਰਕੇ ਵਾਹਿਗੁਰੂ ਤੋਂ ਡਰ ਕੇ ਰਹੀਏ। ਜਿਹੜਾ ਕੋਈ ਆਪਣੇ ਆਪ ਨੂੰ ਵੱਡਾ ਹੰਕਾਰੀ ਜਾਣਦਾ, ਉਹ ਅੱਗੇ ਸੰਤਾਂ ਦੀ ਸੰਗਤ 'ਚ ਆ ਗਿਆ ਸੋਭਦਾ ਨਹੀਂ, ਬਹੁਤਾ ਹੰਕਾਰ ਕਰੇ ਤਾਂ ਚੰਗੀ ਨਹੀਂ ਹੁੰਦੀ ਗੱਲ। ਸੋ ਇਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕੋਲ ਕਈ ਹੰਕਾਰੀ ਆਏ, ਪਰ ਉਹ ਫਿਰ ਬਾਅਦ ਵਿੱਚ ਨੀਵੀਆਂ ਜਿਹਾ ਪਾ ਕੇ ਬਹਿ ਜਾਂਦੇ ਨੇ ਜਦੋਂ ਹਾਰ ਜਾਂਦੇ ਨੇ। ਸਿੱਧ ਵੀ ਇਸ ਤਰ੍ਹਾਂ ਹੀ ਸੀਗੇ, ਇਸੇ ਤਰ੍ਹਾਂ ਹੀ ਹੋਰ ਵੀ ਕਈ ਜਾਣੇ ਆਏ ਇਤਿਹਾਸਕ ਤੌਰ 'ਤੇ, ਕਈ ਸਾਖੀਆਂ ਆਉਂਦੀਆਂ ਨੇ। ਆਪਣੇ ਆਪ ਨੂੰ ਕਹਿਣਾ ਵੀ ਮੈਂ ਸਿਆਣਾ ਤੁਹਾਨੂੰ ਨਹੀਂ ਪਤਾ ਮਹਾਰਾਜ, ਪਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨਿਰੁੱਤਰ ਕਰ ਦਿੰਦੇ ਨੇ ਜਵਾਬ ਦੇ ਕੇ, ਤਾਂ ਫਿਰ ਬਹੁਤ ਜ਼ਿਆਦਾ ਸ਼ਰਮਸਾਰ ਹੋਣਾ ਪੈਂਦਾ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਜੋ ਪਰਮਾਤਮਾ ਵਾਹਿਗੁਰੂ ਹੈ, ਉਹ ਜੋ ਹੈ ਉਹ ਉਹੀ ਜਾਣਦਾ,
अपनी जिनी क बुद्धि है आप उन्ना जान सकते हैं। बस एदू बद आप फिर कहांगे बेअंत है बेअंत है। इं 21वीं पौड़ी के 271 अखर महाराज ने उच्चारण करके सानू ज्ञान की दात बख्शी।